ਸੁਲਤਾਨ ਮਲਟੀਮੀਡੀਆ 786 ਚੈਨਲ ਦੇਖ ਰਹੀ ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੀਰਾਂ ਦੇ ਪੀਰ ਹਜ਼ਰਤ ਜਨਾਬ ਗੌਂਸ ਪਾਕ ਜੀ ਦਾ ਇੱਕ ਕੌਤਕ ਦੱਸਣ ਜਾ ਰਹੇ ਹਾਂ। ਮੀਰਾ ਗੌਂਸ ਪਾਕ ਜੀ ਦੀ ਇੱਕ ਮੁਰੀਦ ਬਗਦਾਦ ਸ਼ਹਿਰ ਦੇ ਵਿੱਚ ਰਹਿੰਦੀ ਸੀ ਅਤੇ ਉਸਦਾ ਇੱਕ ਲੜਕਾ ਸੀ ਜਿਹੜਾ ਕਿ ਕੋਈ ਵੀ ਕੰਮ ਕਾਰ ਨਹੀਂ ਸੀ ਕਰਦਾ। ਉਹ ਹਮੇਸ਼ਾ ਵਿਹਲਾ ਹੀ ਘੁੰਮਦਾ ਫਿਰਦਾ ਰਹਿੰਦਾ ਸੀ। ਇੱਕ ਦਿਨ ਉਸ ਲੜਕੇ ਦੀ ਮਾਂ ਨੇ ਸੋਚਿਆ ਅਤੇ ਉਹ ਆਪਣੇ ਪੁੱਤਰ ਨੂੰ ਨਾਲ ਲੈ ਕੇ ਜਨਾਬ ਗੌਂਸ ਪਾਕ ਜੀ ਦੇ ਦਰਬਾਰ ਵਿੱਚ ਗਈ ਅਤੇ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਰਕਾਰ, ਮੇਰਾ ਇਹ ਪੁੱਤ ਕੋਈ ਕੰਮ ਕਾਰ ਨਹੀਂ ਕਰਦਾ ਅਤੇ ਸਦਾ ਵਿਹਲਾ ਹੀ ਘੁੰਮਦਾ ਫਿਰਦਾ ਰਹਿੰਦਾ ਹੈ, ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਮੇਰੇ ਪੁੱਤਰ ਨੂੰ ਆਪਣੇ ਦਰਬਾਰ ਦੇ ਵਿੱਚ ਰੱਖ ਲਵੋ। ਅਤੇ ਮੀਰਾ ਗੌਂਸ ਪਾਕ ਜੀ ਨੇ ਉਸ ਮਾਤਾ ਨੂੰ ਕਿਹਾ ਕਿ ਚੱਲ ਠੀਕ ਆ ਮਾਤਾ, ਜਿੱਦਾਂ ਤੇਰੀ ਮਰਜ਼ੀ, ਤੂੰ ਆਪਣੇ ਪੁੱਤ ਨੂੰ ਸਾਡੇ ਦਰਬਾਰ ਦੇ ਵਿੱਚ ਛੱਡ ਜਾ। ਉਹ ਮਾਤਾ ਆਪਣੇ ਪੁੱਤਰ ਨੂੰ ਜਨਾਬ ਗੌਂਸ ਪਾਕ ਜੀ ਦੇ ਦਰਬਾਰ ਦੇ ਵਿੱਚ ਛੱਡ ਗਈ ਅਤੇ ਉਹ ਆਪਣੇ ਘਰ ਨੂੰ ਵਾਪਸ ਮੁੜ ਜਾਂਦੀ ਹੈ। ਕਾਫੀ ਸਮਾਂ ਲੰਘ ਗਿਆ। ਇੱਕ ਸਾਲ ਦੇ ਬਾਅਦ ਉਸ ਲੜਕੇ ਦੀ ਮਾਂ ਨੇ ਸੋਚਿਆ ਕਿ ਮੈਨੂੰ ਆਪਣੇ ਪੁੱਤਰ ਨੂੰ ਮਿਲੇ ਨੂੰ ਕਈ ਸਮਾਂ ਬੀਤ ਗਿਆ ਹੈ, ਕਿਉਂ ਨਾ ਅੱਜ ਮੈਂ ਆਪਣੇ ਪੁੱਤਰ ਨੂੰ ਮਿਲ ਕੇ ਆਵਾਂ। ਅਤੇ ਉਹ ਇਹ ਸੋਚ ਕੇ ਆਪਣੇ ਘਰੋਂ ਤਿਆਰ ਹੋ ਕੇ ਜਨਾਬ ਗੌਂਸ ਪਾਕ ਜੀ ਦੇ ਦਰਬਾਰ ਵੱਲੋਂ ਆ ਜਾਂਦੀ ਹੈ ਅਤੇ ਦਰਬਾਰ 'ਤੇ ਪਹੁੰਚ ਕੇ ਉਹ ਕੀ ਦੇਖਦੀ ਹੈ ਕਿ ਉਸਦਾ ਲੜਕਾ ਮਕਾਨ ਦੇ ਇੱਕ ਖੂੰਜੇ ਦੇ ਵਿੱਚ ਬੈਠਾ ਰੁੱਖੀ ਮਿੱਸੀ ਅਤੇ ਸੁੱਕੀ ਹੋਈ ਰੋਟੀ ਖਾ ਰਿਹਾ ਸੀ। ਇਹ ਦੇਖ ਕੇ ਉਸਨੂੰ ਬੜੀ ਹੈਰਾਨੀ ਹੋਈ, ਪਰ ਉਸਨੇ ਸੋਚਿਆ ਚਲੋ ਕੋਈ ਗੱਲ ਨਹੀਂ, ਮੇਰਾ ਪੁੱਤ ਰੁੱਖੀ ਮਿੱਸੀ ਰੋਟੀ ਖਾਂਦਾ ਤਾਂ ਹੈ। ਅਤੇ ਉਸਨੇ ਸੋਚਿਆ ਕਿ ਇਸ ਨਾਲ ਗੱਲ ਕਰਨ ਤੋਂ ਪਹਿਲਾਂ ਕਿਉਂ ਨਾ ਮੈਂ ਜਨਾਬ ਗੌਂਸ ਪਾਕ ਜੀ ਨੂੰ ਸਜਦਾ ਕਰਕੇ ਆਵਾਂ। ਇਹ ਸੋਚ ਕੇ ਉਹ ਜਨਾਬ ਗੌਂਸ ਪਾਕ ਜੀ ਦੇ ਕੋਲ ਗਈ ਤਾਂ ਉਹ ਕੀ ਦੇਖਦੀ ਹੈ, ਜਨਾਬ ਗੌਂਸ ਪਾਕ ਉਸ ਮਕਾਨ ਦੇ ਅੰਦਰ ਬੈਠੇ ਹਲਾਲ ਦੇ ਨਾਲ ਰੋਟੀ ਖਾ ਰਹੇ ਨੇ। ਉਹ ਰੋਟੀ ਖਾਂਦੇ ਖਾਂਦੇ ਹੱਡੀਆਂ ਨੂੰ ਇੱਕ ਪਲੇਟ ਦੇ ਵਿੱਚ ਜਮ੍ਹਾਂ ਕਰੀ ਜਾਂਦੇ ਸਨ ਅਤੇ ਰੋਟੀ ਖਾਂਦੇ ਸਨ। ਇਹ ਦੇਖ ਕੇ ਉਸ ਔਰਤ ਨੂੰ ਬਹੁਤ ਹੈਰਾਨੀ ਹੋਈ ਅਤੇ ਉਸਨੇ ਹੱਥ ਜੋੜ ਕੇ ਸਰਕਾਰ ਨੂੰ ਕਿਹਾ ਕਿ ਸਰਕਾਰ, ਮੇਰਾ ਪੁੱਤ ਉਸ ਮਕਾਨ ਦੇ ਅੰਦਰ ਬੈਠਾ ਰੁੱਖੀ ਮਿੱਸੀ ਰੋਟੀ ਖਾ ਰਿਹਾ ਹੈ ਅਤੇ ਤੁਸੀਂ ਇੱਥੇ ਹਲਾਲ ਦੇ ਨਾਲ ਰੋਟੀ ਖਾ ਰਹੇ ਹੋ, ਅਤੇ ਤੁਸੀਂ ਮੇਰੇ ਪੁੱਤ ਨੂੰ ਰੁੱਖੀ ਮਿੱਸੀ ਰੋਟੀ ਕਿਉਂ ਦਿੱਤੀ? ਇਹ ਸੁਣ ਕੇ ਜਨਾਬ ਗੌਂਸ ਪਾਕ ਜੀ ਮੁਸਕਰਾ ਪਏ ਅਤੇ ਕਿਹਾ, ਜੇ ਤੇਰਾ ਪੁੱਤ ਮੇਰੇ ਜਿੰਨੀ ਬੰਦਗੀ ਕਰ ਲਵੇ, ਮੇਰੇ ਜਿੰਨੀ ਇਬਾਦਤ ਕਰ ਲਵੇ ਅਤੇ ਜੇ ਉਹ ਅੱਲਾ ਨੂੰ ਪਾ ਲਵੇ ਤਾਂ ਉਹ ਆਪਣੀ ਮਰਜ਼ੀ ਦੇ ਨਾਲ ਕੁਝ ਵੀ ਖਾ ਸਕਦਾ ਹੈ, ਆਪਣੀ ਮਰਜ਼ੀ ਦੇ ਨਾਲ ਕੁਝ ਵੀ ਪਹਿਨ ਸਕਦਾ ਹੈ ਅਤੇ ਉਹ ਮਰਜ਼ੀ ਆਪਣੀ ਕਰ ਸਕਦਾ ਹੈ। ਅਤੇ ਇਹ ਗੱਲ ਕਹਿ ਕੇ ਜਨਾਬ ਗੌਂਸ ਪਾਕ ਜੀ ਨੇ ਉਸ ਮੁਰਗੇ ਦੀਆਂ ਹੱਡੀਆਂ 'ਤੇ ਇੱਕ ਕੱਪੜਾ ਪਾ ਕੇ ਨਾਰਾ ਮਾਰਿਆ ਅਤੇ ਉਹ ਮੁਰਗਾ ਦੁਬਾਰਾ ਜਿੰਦਾ ਹੋ ਗਿਆ। ਇਹ ਕੌਤਕ ਦੇਖ ਕੇ ਉਸ ਲੜਕੇ ਦੀ ਮਾਂ ਬਹੁਤ ਹੈਰਾਨ ਹੋਈ ਅਤੇ ਜਨਾਬ ਗੌਂਸ ਪਾਕ ਜੀ ਨੇ ਕਿਹਾ ਕਿ ਮੈਂ ਇਸ ਮੁਰਗੇ ਨੂੰ ਖਾਧਾ ਹੈ, ਪਰ ਇਸ ਨੂੰ ਖਾਣ ਤੋਂ ਪਹਿਲਾਂ ਮੈਂ ਇਸ ਦੇ ਨਾਲ ਵਾਅਦਾ ਕੀਤਾ ਸੀ ਕਿ ਅਗਲੇ ਜਨਮ ਦੇ ਵਿੱਚ ਮੈਂ ਤੈਨੂੰ ਮਨੁੱਖਾ ਜਨਮ ਦੇਵਾਂਗਾ, ਇਸ ਕਰਕੇ ਮੈਂ ਇਸ ਮੁਰਗੇ ਨੂੰ ਖਾਧਾ ਹੈ। ਇਹ ਕੌਤਕ ਦੇਖ ਕੇ ਉਸ ਲੜਕੇ ਦੀ ਮਾਂ ਜਨਾਬ ਗੌਂਸ ਪਾਕ ਦੇ ਪੈਰੀਂ ਪੈ ਗਈ ਅਤੇ ਸਾਰੀ ਗੱਲਬਾਤ ਉਸਦੇ ਸਮਝ ਆ ਗਈ। ਇਸ ਤਰ੍ਹਾਂ ਜਨਾਬ ਗੌਂਸ ਪਾਕ ਜੀ ਨੇ ਉਸ ਲੜਕੇ ਦੀ ਮਾਂ ਦਾ ਭਰਮ ਤੋੜਿਆ ਅਤੇ ਉਸਦੇ ਪੁੱਤਰ ਨੂੰ ਆਪਣੇ ਚਰਨੀ ਲਾਇਆ ਅਤੇ ਆਪਣੀ ਕਰਮ ਨਵਾਜੀ ਸਦਕਾ ਉਸ 'ਤੇ ਕਿਰਪਾ ਕੀਤੀ ਅਤੇ ਬਾਅਦ ਵਿੱਚ ਉਸਦਾ ਲੜਕਾ ਜਨਾਬ ਗੌਂਸ ਪਾਕ ਜੀ ਦੇ ਮੁਰੀਦਾਂ ਦੇ ਵਿੱਚ ਗਿਣਿਆ ਗਿਆ। ਸੋ ਇਸੇ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੈਕਾਰਾ ਮੀਰਾ ਗੌਂਸ ਪਾਕ ਜੀ ਦਾ ਬੋਲ, ਸੱਚੇ ਦਰਬਾਰ ਕੀ ਜੈ।